मेरे ख्याल अज के दिन और सुबह सुबह के इस टाइम से आप राजनीतिक गल् छड़ के अच्छ जरा इतने गुरु साहब का वो टासा लैन वास्ते आए हैं उस वाल जरा ध्यान ज्यादा फोकस करना चाहिए। अज साढ़े पंजाब के नवे बने साढ़े मानयोग मुख्यमंत्री साहब सरदार चरणजीत सिंह जी चन्नी साहब और साढ़े पी सी सी के प्रधान सरदार नवजोत सिंह जी सिद्धू साहब गुरु घर नतमस्तक होने वास्ते आ रहे, गुरु साहब का वोट आसरा लैन वास्ते आ रहे हैं ता जो गुरु साहब उन्होंने हिम्मत बल साहस शक्ति प्रदान करन जिहदे नाल पंजाब और पंजाब के लोगों की वो जिहड़ी है आने वाले दिनों के वध चढ़ के वो सेवा कर सकन ਉਹਦੇ ਵਾਸਤੇ ਗੁਰੂ ਘਰ ਆ ਜਾਂਦੇ ਦਾ ਗੁਰੂ ਘਰ ਵਿੱਚ ਉਹ ਆਸਰਾ ਲੈਣ ਵਾਸਤੇ ਆਏ। ਮੇਰੇ ਖਿਆਲ ਅੱਜ ਦੇ ਦਿਨ ਔਰ ਸੁਬਹ ਸੁਬਹਾ ਦੇ ਇਸ ਟਾਈਮ 'ਤੇ ਆਪਾਂ ਨੂੰ ਰਾਜਨੀਤਿਕ ਗੱਲਾਂ ਛੱਡ ਕੇ ਅਤੇ ਅੱਜ ਜਿਹੜਾ ਇੱਥੇ ਗੁਰੂ ਸਾਹਿਬ ਦਾ ਵੋਟ ਆਸਰਾ ਲੈਣ ਵਾਸਤੇ ਆਏ ਨੇ ਉਸ ਵੱਲ ਜਿਹੜਾ ਧਿਆਨ ਜ਼ਿਆਦਾ ਫੋਕਸ ਕਰਨਾ ਚਾਹੀਦਾ ਬਜਾਏ ਇਸ ਰਾਜਨੀਤਿਕ ਦੀਆਂ ਗੱਲਾਂ ਨੂੰ। ਅੱਜ ਸਾਡੇ ਪੰਜਾਬ ਦੇ ਨਵੇਂ ਬਣੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਚਰਨਜੀਤ ਸਿੰਘ ਜੀ ਚੰਨੀ ਸਾਹਿਬ ਔਰ ਸਾਡੇ ਪੀ ਸੀ ਸੀ ਦੇ ਪ੍ਰਧਾਨ ਸਰਦਾਰ ਨਵਜੋਤ ਸਿੰਘ ਜੀ ਸਿੱਧੂ ਸਾਹਿਬ ਗੁਰੂ ਘਰ ਨਤਮਸਤਕ ਹੋਣ ਵਾਸਤੇ ਆ ਰਹੇ, ਗੁਰੂ ਸਾਹਿਬ ਦਾ ਵੋਟ ਆਸਰਾ ਲੈਣ ਵਾਸਤੇ ਆ ਰਹੇ ਤਾਂ ਜੋ ਗੁਰੂ ਸਾਹਿਬ ਉਹਨਾਂ ਨੂੰ ਹਿੰਮਤ ਬਲ ਸਾਹਸ ਸ਼ਕਤੀ ਪ੍ਰਦਾਨ ਕਰਨ ਜਿਹਦੇ ਨਾਲ ਪੰਜਾਬ ਔਰ ਪੰਜਾਬ ਦੇ ਲੋਕਾਂ ਦੀ ਉਹ ਜਿਹੜੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਵੱਧ ਚੜ੍ਹ ਕੇ ਉਹ ਸੇਵਾ ਕਰ ਸਕਣ ਉਹਦੇ ਵਾਸਤੇ ਗੁਰੂ ਘਰ ਆ ਜਾਂਦੇ ਦਾ ਗੁਰੂ ਘਰ ਵਿੱਚ ਵੋਟ ਆਸਰਾ ਲੈਣ ਵਾਸਤੇ ਆਏ। ਮੇਰੇ ਖਿਆਲ ਅੱਜ ਦੇ ਦਿਨ ਔਰ ਸੁਬਹ ਸੁਬਹ ਦੇ ਇਸ ਟਾਈਮ 'ਤੇ ਆਪਾਂ ਨੂੰ ਰਾਜਨੀਤਿਕ ਗੱਲਾਂ ਛੱਡ ਕੇ ਅਤੇ ਅੱਜ ਜਿਹੜਾ ਇੱਥੇ ਗੁਰੂ ਸਾਹਿਬ ਦਾ ਵੋਟ ਆਸਰਾ ਲੈਣ ਵਾਸਤੇ ਆਏ ਨੇ ਉਸ ਵੱਲ ਜਿਹੜਾ ਧਿਆਨ ਜ਼ਿਆਦਾ ਫੋਕਸ ਕਰਨਾ ਚਾਹੀਦਾ ਬਜਾਏ ਇਸ ਰਾਜਨੀਤਿਕ ਦੀਆਂ ਗੱਲਾਂ ਨੂੰ। ਅੱਜ ਸਾਡੇ ਪੰਜਾਬ ਦੇ ਨਵੇਂ ਬਣੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਚਰਨਜੀਤ ਸਿੰਘ ਜੀ ਚੰਨੀ ਸਾਹਿਬ ਔਰ ਸਾਡੇ ਪੀ ਸੀ ਸੀ ਦੇ ਪ੍ਰਧਾਨ ਸਰਦਾਰ ਨਵਜੋਤ ਸਿੰਘ ਜੀ ਸਿੱਧੂ ਸਾਹਿਬ ਗੁਰੂ ਘਰ ਨਤਮਸਤਕ ਹੋਣ ਵਾਸਤੇ ਆ ਰਹੇ, ਗੁਰੂ ਸਾਹਿਬ ਦਾ ਵੋਟ ਆਸਰਾ ਲੈਣ ਵਾਸਤੇ ਆ ਰਹੇ ਤਾਂ ਜੋ ਗੁਰੂ ਸਾਹਿਬ ਉਹਨਾਂ ਨੂੰ ਹਿੰਮਤ ਬਲ ਸਾਹਸ ਸ਼ਕਤੀ ਪ੍ਰਦਾਨ ਕਰਨ ਜਿਹਦੇ ਨਾਲ ਪੰਜਾਬ ਔਰ ਪੰਜਾਬ ਦੇ ਲੋਕਾਂ ਦੀ ਉਹ ਜਿਹੜੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਵੱਧ ਚੜ੍ਹ ਕੇ ਉਹ ਸੇਵਾ ਕਰ ਸਕਣ ਉਹਦੇ ਵਾਸਤੇ ਗੁਰੂ ਘਰ ਆ ਜਾਂਦੇ ਦਾ ਗੁਰੂ ਘਰ ਵਿੱਚ ਵੋਟ ਆਸਰਾ ਲੈਣ ਵਾਸਤੇ ਆਏ। ਮੇਰੇ ਖਿਆਲ ਅੱਜ ਦੇ ਦਿਨ ਔਰ ਸੁਬਹ ਸੁਬਹਾ ਦੇ ਇਸ ਟਾਈਮ 'ਤੇ ਆਪਾਂ ਨੂੰ ਰਾਜਨੀਤਿਕ ਗੱਲਾਂ ਛੱਡ ਕੇ ਅਤੇ ਅੱਜ ਜਿਹੜਾ ਇੱਥੇ ਗੁਰੂ ਸਾਹਿਬ ਦਾ ਵੋਟ ਆਸਰਾ ਲੈਣ ਵਾਸਤੇ ਆਏ ਨੇ ਉਸ ਵੱਲ ਜਿਹੜਾ ਧਿਆਨ ਜ਼ਿਆਦਾ ਫੋਕਸ ਕਰਨਾ ਚਾਹੀਦਾ ਬਜਾਏ ਇਸ ਰਾਜਨੀਤਿਕ ਦੀਆਂ ਗੱਲਾਂ ਨੂੰ। ਜੇ ਤੁਸੀਂ ਐਕਸਪ੍ਰੈਸ ਐਂਟਰੀ ਦੇ ਵਿੱਚ ਜਾਂ PNP ਦੇ ਥਰੂ ਜਾਂ LMIA ਦੇ ਥਰੂ ਜਾਂ ਜੋਬ ਆਫਰ ਦੇ ਥਰੂ ਜਾ ਕੇ ਪੱਕੇ ਤੌਰ 'ਤੇ ਸੈਟਲ ਹੋਣਾ ਚਾਹੁੰਦੇ ਹੋ ਜਾਂ ਤੁਸੀਂ ਸਟੂਡੈਂਟ ਵੀਜ਼ਾ ਅਤੇ ਕੈਨੇਡਾ ਜਾਂ ਆਸਟ੍ਰੇਲੀਆ ਸਕੋਲਰਸ਼ਿਪ ਦੇ ਨਾਲ ਘੱਟ ਫੀਸ 'ਤੇ ਤੁਹਾਡੇ ਐਜੂਕੇਸ਼ਨ 'ਚ ਗੈਪ ਹੈ ਅਤੇ ਤੁਸੀਂ ਪੜ੍ਹ ਕੇ ਜੇ ਸੈਟਲ ਹੋਣ ਦਾ ਸੁਪਨਾ ਪੂਰਾ ਕਰਨਾ ਚਾਹੁੰਦੇ ਹੋ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਕਾਲ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ। ਖਬਰ ਦੀ ਤਾਜ਼ਾ ਅਪਡੇਟ ਦੇ ਲਈ ਸਾਡੇ YouTube ਚੈਨਲ ਨੂੰ ਸਬਸਕ੍ਰਾਈਬ ਕਰੋ, Facebook ਚੈਨਲ ਨੂੰ ਲਾਈਕ ਅਤੇ ਸ਼ੇਅਰ ਕਰੋ।